ਅੱਜ ਸਰਬਤ ਭਲਾ ਚੈਰੀਟੇਬਲ ਟਰਸਟ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਦੋ ਜਗ੍ਹਾ 'ਤੇ ਲੋਹੜੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਬਹੁਤ ਹੀ ਦੇਖਿਆ ਵੀ ਬੱਚਿਆਂ ਨੇ ਵੀ ਬੜੀ ਖੁਸ਼ੀ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਬੱਚੇ ਆਏ, ਉਹਨਾਂ ਨੂੰ ਤੋਹਫੇ ਦਿੱਤੇ ਗਏ ਅਤੇ ਮੁੱਖ ਮਹਿਮਾਨ 'ਤੇ ਸਾਡੇ ਅੱਜ ਮੇਨ ਜਿਹੜੇ ਸਾਡੇ ਆਏ ਪਹੁੰਚੇ ਇੱਥੇ ਹਰਜਿੰਦਰ ਸਿੰਘ ਕਤਨਾ ਜੀ ਜੋ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਹਨ, ਅਤੇ ਨਾਇਬ ਤਹਿਸੀਲਦਾਰ ਵਿਨੋਦ ਕੁਮਾਰ ਜੀ ਅਤੇ ਮੈਡਮ ਸੁਖਜਿੰਦਰ ਕੌਰ CDPO ਉਹ ਪਹੁੰਚੇ। ਅਤੇ ਅਸੀਂ ਅੱਜ ਇਸ ਇੱਦਾਂ ਦੇ ਪ੍ਰੋਗਰਾਮ ਅਸੀਂ ਚਾਹੁੰਦੇ ਹਾਂ ਵੀ ਹਮੇਸ਼ਾ ਹੀ ਹੁੰਦੇ ਰਹਿਣ, ਕਿਉਂਕਿ ਡਾਕਟਰ SP ਓਬਰਾਏ ਜੀ ਵੱਲੋਂ ਇੰਨੀਆਂ ਵਧੀਆ ਗਤੀਵਿਧੀਆਂ ਕੀਤੀਆਂ ਜਾਂਦੀਆਂ ਹਨ ਜਿਨ੍ਹਾਂ ਕਰਕੇ ਸਾਰੇ ਹੀ ਅਸੀਂ। ਹਾਂਜੀ ਪ੍ਰਧਾਨ ਜੀ, ਜੋ ਅੱਜ ਇਹ ਸਮਾਗਮ ਕਰਵਾਇਆ ਗਿਆ ਲੋਹੜੀ ਦੇ ਸੰਬੰਧ ਦੇ ਵਿੱਚ ਔਰ ਛੋਟੀਆਂ ਕੰਨਿਆਂ ਨੂੰ ਜੋ ਤੁਸੀਂ ਲੋਹੜੀ ਵੰਡੀ ਹੈ, ਇਸ ਪ੍ਰਤੀ ਤੁਹਾਡਾ ਕੀ ਕਹਿਣਾ? ਮਾਣਯੋਗ ਡਾਕਟਰ SP ਸਿੰਘ ਓਬਰਾਏ ਜੋ ਸਾਡੀ ਸੰਸਥਾ ਦੇ ਮੈਨੇਜਿੰਗ ਟਰੱਸਟੀ ਹਨ, ਉਹਨਾਂ ਵੱਲੋਂ ਮਿਲੀਆਂ ਹਦਾਇਤਾਂ ਮੁਤਾਬਕ ਅਸੀਂ ਹਰ ਸਾਲ ਕੋਈ ਵੀ ਤਿਉਹਾਰ ਹੁੰਦਾ, ਦਿਵਾਲੀ ਹੁੰਦੀ ਹੈ, ਗੁਰਪੁਰਬ ਹੁੰਦਾ, ਨਵਾਂ ਸਾਲ ਹੁੰਦਾ, ਅਸੀਂ ਹਰ ਵਕਤ ਮਨਾਉਂਦੇ ਹਾਂ। ਲੋਹੜੀ ਦਾ ਤਿਉਹਾਰ ਵੀ ਅਸੀਂ ਮਨਾ ਰਹੇ ਹਾਂ, ਪਿਛਲੀ ਵਾਰ ਕਰੋਨਾ ਕਰਕੇ ਅਸੀਂ ਇਹ ਤਿਉਹਾਰ ਨਹੀਂ ਮਨਾ ਸਕੇ, ਇਸ ਵਾਰ ਅਸੀਂ ਬੜੀ ਸ਼ਾਨ ਸ਼ੌਕਤ ਨਾਲ ਮਨਾਇਆ। ਦੋ ਥਾਂ 'ਤੇ ਅਸੀਂ ਮਨਾਇਆ ਗਿਆ, ਫਿਰੋਜ਼ਪੁਰ ਅਤੇ ਮੁਕੂ ਵਿੱਚ। ਮੁਕੂ ਵਿੱਚ ਅਸੀਂ 30 ਲੋੜਵੰਦ ਪਰਿਵਾਰਾਂ ਨੂੰ ਅਸੀਂ ਮਹੀਨਾਵਾਰ ਪੈਨਸ਼ਨਾਂ ਵੀ ਦਿੱਤੀਆਂ, ਇਸ ਤੋਂ ਇਲਾਵਾ ਰਾਸ਼ਨ ਦਿੱਤਾ। ਅਤੇ ਮੁਕੂ ਵਿੱਚ ਵੀ ਅਸੀਂ ਇੱਕ ਵਧੀਆ ਸਮਾਗਮ ਕਰਵਾਇਆ ਗਿਆ, ਸਾਡੇ ਕੁਛ 40 ਦੇ ਕਰੀਬ ਇੱਥੇ ਲੋੜਵੰਦ ਪਰਿਵਾਰ ਸੀ, ਉਹਨਾਂ ਨੂੰ ਅਸੀਂ ਰਾਸ਼ਨ ਦਿੱਤਾ। ਅਤੇ ਇਸ ਤੋਂ ਇਲਾਵਾ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਅਸੀਂ ਮੂੰਗਫਲੀ ਵਗੈਰਾ ਤੋਹਫੇ ਵੀ ਦਿੱਤੇ। ਅੱਜ ਦੇ ਸਾਡੇ ਮਹਿਮਾਨ ਸੀਗੇ ਵਿਨੋਦ ਕੁਮਾਰ ਜੀ ਜੋ ਨਾਇਬ ਤਹਿਸੀਲਦਾਰ ਹਨ ਇੱਥੋਂ ਦੇ, ਅਤੇ ਉਹ ਸਾਡੇ ਵਿਸ਼ੇਸ਼ ਤੌਰ 'ਤੇ। ਇਸ ਤੋਂ ਇਲਾਵਾ ਜਿਹੜੇ ਸਾਡੇ ਮੈਡਮ ਜਸਪ੍ਰੀਤ ਕੌਰ ਜੀ ਇੱਥੇ, ਅਤੇ ਸਾਡੇ ਜਿਹੜੇ ਪ੍ਰਸਿੱਧ ਗਾਇਕ ਆ ਸਾਡੇ ਕਿਰਨ ਸਤਾਰਾ ਜੀ ਉਹ ਵੀ ਆਏ। ਇਸ ਤੋਂ ਇਲਾਵਾ ਸਾਡੀ ਟੀਮ ਵਿੱਚ ਮੈਡਮ ਅਮਰਜੀਤ ਕੌਰ ਛਾਵੜਾ ਜੀ ਜੋ ਸਾਡੇ ਜ਼ਿਲ੍ਹੇ ਦੇ ਇਸਤਰੀ ਵਿੰਗ ਦੇ ਪ੍ਰਧਾਨ ਹਨ, ਦਵਿੰਦਰ ਸਿੰਘ ਛਾਵੜਾ ਜੀ ਸੀਗੇ, ਬਹਾਦਰ ਸਿੰਘ ਭੁੱਲਰ ਸੀਗੇ, ਅਤੇ ਦਵਿੰਦਰ ਸਿੰਘ, ਵਿਜੇ ਕੁਮਾਰ ਬਹਿਲ ਜੀ, ਆਸ਼ਾ ਸ਼ਰਮਾ ਰਵੀ ਸਰ, ਹੋਰ ਵੀ ਸਾਰੀ ਟੀਮ ਦੀ ਪੂਰੀ ਟੀਮ ਸੀ। ਸਾਡੇ ਕਿਰਨ ਪੇਂਟਰ ਜੀ ਸੀਗੇ ਅਤੇ ਮਨਪ੍ਰੀਤ ਸਿੰਘ ਸੀਗੇ ਜੀ, ਹੋਰ ਵੀ ਸਾਰੀ ਟੀਮ ਸਾਡੀ ਹਾਜ਼ਰ ਹੋਈ। ਬਹੁਤ ਖੁਸ਼ੀ ਆ ਕਿ ਟੀਮ ਨੇ ਆਈਆਂ ਅਤੇ ਤੁਹਾਡੇ ਸਾਹਮਣੇ ਲੋਹੜੀ ਦਾ ਇੰਜੋਏ ਕੀਤਾ। ਜਿਹੜੀਆਂ ਸਾਡੀਆਂ ਬੱਚੀਆਂ ਸਾਡੀਆਂ ਭੈਣਾਂ ਉਹਨਾਂ ਨੇ ਗਿੱਧਾ ਪਾਇਆ, ਭੰਗੜਾ ਪਾਇਆ, ਇੰਜੋਏ ਕੀਤਾ, ਅਤੇ ਸੋ ਇੱਕ ਯਾਦਗਾਰੀ ਦਿਨ ਬਣ ਕੇ ਰਹਿ ਗਿਆ। ਧੰਨਵਾਦ ਜੀ ਸਾਡੇ ਚੈਨਲ ਦੇ ਨਾਲ ਵਿਸ਼ੇਸ਼ ਮੁਲਾਕਾਤ ਕਰਦਾ ਵਾ ਜੀ, ਥੈਂਕ ਯੂ।